ਹਾਂਜੀ ਬੱਚੇ, ਅੱਜ ਦੀ ਐਕਟੀਵਿਟੀ ਕਾਹਦੇ ਰਿਲੇਟਡ ਸੀ? ਅੱਜ ਦੀ ਐਕਟੀਵਿਟੀ ਰਿਲੇਟਡ ਸੀ ਐਸਿਡ ਐਂਡ ਬੇਸ, ਇਹਦੇ ਵਿੱਚ ਅਸੀਂ A4 ਸ਼ੀਟ ਤੇ ਟਰਮਰਿਕ ਦਾ ਬੇਸ ਐਡ ਕੀਤਾ। ਬੱਚੇ ਫਿਰ ਉਹ ਤੋਂ ਬਾਅਦ ਕੀ ਕਰਾਂ? ਉਹਦੇ ਵਿੱਚ ਅਸੀਂ ਉਸ ਤੋਂ ਬਾਅਦ ਮਤਲਬ ਬੇਸ 'ਚ ਅਸੀਂ ਸਰਫ ਐਡ ਕੀਤਾ, ਕਿਉਂਕਿ ਬੇਸ 'ਚ ਮਤਲਬ ਸਰਫ ਐਡ ਕਰਨ ਨਾਲ ਇਹ ਰੈੱਡ ਕਲਰ ਮਤਲਬ ਬੱਚੇ ਯੈਲੋ ਕਲਰ ਕਿੱਦਾਂ ਆ? ਜਿਹੜਾ ਅਸੀਂ ਯੂਜ਼ ਕੀਤਾ ਹੈ ਰੈੱਡ ਕਲਰ ਨੂੰ ਫਿਰ ਤੋਂ ਯੈਲੋ ਕਲਰ ਵਿੱਚ ਟਰਨ ਕਰਦਾ ਹੈ।